आप लोग देख रहे हैं यू फॉर यू वॉइस और आज हमारे साथ हैं कॉमेडी स्टार सचिन सिंह। सचिन सिंह जी के वीडियोस जम्मू में काफ़ी वायरल हो रहे हैं आजकल। और अगर बात करें, कुछ दिन पहले करवा चौथ पे एक वीडियो बनाया था, वो काफ़ी वायरल हुआ, आपने देखा होगा सचिन जी का वीडियो। तो फिलहाल आज हमारे साथ बात करने के लिए सचिन सिंह जी हैं। हम उनसे आज लाइव कुछ कॉमेडी भी आपसे आपको दिखाएंगे उनकी तरफ से, क्या वो तैयार करके आए। तो फिलहाल स्वागत करते हैं सचिन जी, बहुत बहुत स्वागत है आपका यू फॉर यू वॉइस में। सचिन जी, थैंक यू आशीष जी, बहुत बहुत शुक्रिया आपका मुझे ये प्लेटफॉर्म देने के लिए। सचिन जी, आपका वीडियो जो करवा चौथ वाला वायरल हुआ, क्या सोचा था, क्या इतना वायरल हो जाएगा? सर, ऐसा कुछ सोचा नहीं था। एक्चुअली मैं सर्जरी करवाई थी मैंने उन दिनों, तो मैं अपने बेडरूम में बैठा था, तो मैंने सोचा क्यों ना कुछ किया जाए कॉमेडी वगैरह, तो जिससे मतलब एंटरटेन हो जाए लोग। तो वो जैसे ही मैंने डाला वीडियो, तो 5-10-15 मिनट में ही ना मेरे को उसके कोई 5,000+ व्यूज़ आने शुरू हो गए, तो काफ़ी ज़्यादा शेयर हो गया। अभी अप्रॉक्सीमेटली मेरे जो फेसबुक आईडी है उस पर ही करीबन 50,000 व्यूज़ हैं उसके, और 1300-1400 के हिसाब से शेयर हैं। बहुत ज़्यादा प्यार दिया। और उसके बाद मैंने दिवाली वाला एक वीडियो निकाला था, उसमें भी काफ़ी ज़्यादा मेरे को ये करवा चौथ वाला वीडियो अगर किसी ने देखा ना हो अभी तक आपका, कुछ लोग ऐसे भी होंगे जिन्होंने नहीं देखा होगा, तो क्या आप थोड़ा सा लाइव उनको करके दिखा सकते हैं कोई एक दो लाइन? हाँ जी, हाँ जी, बिल्कुल। एक्चुअली होता क्या है, वो सिचुएशन होती है जब लेडीज़ को भूख लगती है ना जी, तो वो उनसे बर्दाश्त नहीं होता है। इस दौरान क्या होता है, उनकी मम्मा का फ़ोन आ जाता है ना उनको, तो वो कैसे उनको एक्सप्लेन करती हैं कि मुझे हो रहा है। हेलो हेलो मम्मी, नमस्ते, मोए ठीक हाल, बड़े बुरा हाल होने, बड़ी भुख लगी हुई, आओ खाना गया मम्मी, ये चार टोटे खाते हैं, बड़ा बुरा हाल हो गया, ये टिड्डे बड़ी पीड़ पवा रही है, आओ सर की खाना मम्मी, सवेरे चार टोटे खाते, इन्हें फेणियाँ ही आंदियाँ दुद्ध पाइं, पा हरिया फेणियाँ खादियाँ, तो बाकी दो केले दो स्यू खाते हैं, तुम्हें पता सवेरे सवेरे किसी खान भी नहीं होंगे, हूँ जान निकली आई शामी ना सूरज चढ़ा, बड़ा बुरा हाल वाइया टिड्डे इन्हें बेवा जान फिरी आ रही, हाँ मम्मी बड़ा बुरा हाल, तुम्हें के सुना बड़ी जान निकला मेरी हूँ, आहो वह मोह लेटे का बुरा हाल वा पी पी इं जान कटा मेरी, कख नहीं है कोई जनानी का फिक्र नहीं है, पता नहीं ना बर्तन अर्त कुन्ने बनाए मम्मी, सारे सैपे जनानी आई मर्द पी पी लिटी आ, आहो बोहा मोहा तुम्हें मेरे कोल कुदा दो घड़िया, आहो ये कुत्थे भुखे रोंदे नी, बड़ा बुरा हाल मम्मी जान, मेरे को नहीं गल हो रही नहीं गल हो रही, आहो हूँ सूरज चढ़ा कुदै मी भुख लगी, मम्मी 2-4 फुलके खा कुदै मेरी जान निकला दी बड़ी। तो कुछ लेडीज ने अपोज भी किया होगा ये वीडियो आपका? नहीं सर, 1% भी मतलब कमेंट्स मेरे हैं वहाँ पे, करीबन कोई 1500 से 2000 कमेंट्स हैं, लेकिन मेरे को 1% ऐसा कमेंट भी नहीं आया जिन्होंने इसको एंटरटेनमेंट के तौर पे ही देखा। सबने किसी ने मेरी मतलब निंदा नहीं की है इसमें कि आपने मजाक उड़ाया या कुछ भी, ऐसा बहुत सारे चैनलों ने डाला है ये, तो बहुत ज्यादा मेरे को इसका रिस्पांस आया। आपकी शादी हुई है? जी जी हाँ, मेरी शादी हुई है। तो वाइफ ने देखा है वीडियो, तो क्या कहती वाइफ? बस वो भी जैसे लोग एंजॉय कर रहे थे वो भी एंजॉय कर रही थी घर में, अच्छा माहौल हो गया था उसके बाद। कहीं ये वाइफ को देख के तो नहीं आइडिया आया था कि वो इतना कुछ इसी तरह से खा रही थी तो आपने देख लिया? अब यार मार नहीं दिलवाओगे ना मेरे को घर पे जाके। तो सचिन जी, ये कॉमेडी वीडियोस और कॉमेडी करने का क्या सोचा, कब से आप कर रहे हैं और अब तक कितनी वीडियोस अब तक? एक्चुअली मैंने अप्रोच नहीं किया था कभी इस लाइन में, कभी किसी प्लेटफॉर्म का यूज़ नहीं किया है, बट मेरे जो आगे पीछे जो रिलेटिव्स हैं, जो फ्रेंड सर्कल हैं, जब उनका कोई ओकेजन होता है, फंक्शन होता है, तो मेरे को बोलते हैं सचिन आपने ज़रूर आना, कि आपके बिना जो नहीं बनेगा, मतलब वो बात नहीं बनेगी। तो माहौल मेरे आगे पीछे ऐसा रहता है, मैं घर में भी ऐसा ही हूँ, बिल्कुल हंसते खेलते रहते हैं, बस ढूंढते रहते हैं कहाँ पे किसी का वीक पॉइंट मिले और बस खींच लो उसकी। तो सचिन जी, फिर आप जाते हो तो जैसे कोई भी फंक्शन वगैरह बुलाते हैं तो सगन भी देना पड़ता है आपको, शगुन देना पड़ता है, या फिर खाली कॉमेडी से ही काम चलाते हैं? कोशिश करते हैं खाली लिफाफा दे के आ जाए। नहीं, एक्चुअली रिश्तेदारी कॉमेडी एक अलग है, अपनी एक जो जिंदगी है हमारी वो एक अलग चीज़ है, उन दोनों को अलग अलग देखना पड़ता है, बस एंटरटेनमेंट एक अलग चीज़ है। और आप गाने गाते भी हैं कुछ, हमने ये भी सुना है। हाँ बस शौक है, मैंने एक प्रोजेक्ट किया था जी, तो वो एक्चुअली मैं पंजाब में बड़ी बड़ी कंपनियों के पास गया था, और वहाँ पे जो है बहुत ह्यूज अमाउंट लगती है कंपनियों का लोगो लेने के लिए, और मैंने यूट्यूब पे डाला था, तो काफ़ी अच्छा मेरे को फेसबुक पे यूट्यूब पे उसका रिस्पांस आया था, और वो ना किसी कारणवश किसी ने मेरी आईडी हैक कर ली थी, तो वो सारा ही वेस्ट हो गया मेरा जो था, लेकिन फिर भी अच्छा। अभी मैंने फिर से अपने मेरे चैनल है सचू एंटरटेनमेंट्स के नाम से, तो वहाँ पे आप देख सकते हैं, तो मैंने फिर से डाला है वो सॉन्ग, अगर पसंद आए तो। अगर आप कुछ दो लाइनें सुना दें कुछ दर्शकों को? हाँ वो मैं आपको सुना देता हूँ, वो सॉन्ग था मेरा
ਉਹ ਜ਼ੁਲਫਾਂ ਦੀ ਮਹਿਕਾਂ ਵਿੱਚ ਤੂੰ ਵੇ ਦਿਲ ਦੀ ਧੜਕਣ ਵਿੱਚ ਤੂੰ ਵੇ ਜ਼ੁਲਫਾਂ ਦੀ ਮਹਿਕਾਂ ਵਿੱਚ ਤੂੰ ਵੇ ਦਿਲ ਦੀ ਧੜਕਣ ਵਿੱਚ ਤੂੰ ਵੇ ਸਾਹਾਂ ਵਿੱਚ ਤੂੰ ਵੇ ਕੰਗਣੇ 'ਚ ਤੂੰ ਵੇ ਚੁੰਮਕੇ ਦੀ ਖਣ ਖਣ ਵਿੱਚ ਤੂੰ ਵੇ ਜ਼ੁਲਫਾਂ ਦੀ ਮਹਿਕਾਂ ਵਿੱਚ ਤੂੰ। ਕਿਆ ਬਾਤ ਹੈ। ਅਰੇ ਸਚਿਨ ਜੀ, ਇਹ ਜੋ ਕਰਵਾ ਚੌਥ ਕਾ ਥਾ, ਇਹ ਤਾਂ ਸਭ ਨੇ ਸੁਣਾ ਹੁਆ ਥਾ, ਮੈਨੇ ਵੀ ਸੁਣਾ ਹੁਆ ਥਾ, ਇਹ ਉਨ ਲੋਗੋਂ ਕੇ ਲੀਏ ਥਾ ਜਿਨ੍ਹੋਂ ਨਹੀਂ ਸੁਣਾ, ਫਿਰ ਵੀ ਕਮੈਂਟਸ ਆ ਰਹੇ ਔਰ ਬੋਲ ਰਹੇ ਇੱਕ ਬਾਰ ਫਿਰ ਸੇ ਸੁਣਨਾ ਹੈ, ਤੋ ਉਨ ਲੋਗੋਂ ਕੇ ਲੀਏ ਯਹੀ ਹੈ ਕਿ ਵੋ ਲੋਗ ਆਪਕਾ ਫਿਰ ਸੇ ਵੀਡੀਓ ਦੇਖ ਸਕਤੇ ਹੈ। ਜੀ ਜੀ ਜੀ। ਅਬ ਸਚਿਨ ਜੀ, ਆਜ ਕੁਛ ਨਯਾ ਅਗਰ ਆਪ ਬਣਾ ਕੇ ਲਾਇਆ ਹੈ, ਜੋ ਖਾਸ ਯੂ ਫੋਰ ਯੂ ਪੇ ਸਭ ਸੇ ਪਹਿਲੀ ਬਾਰ ਸਭ ਲੋਗ ਸੁਣੇਂਗੇ, ਆਜ ਤੱਕ ਆਪਕੇ ਮੂੰਹ ਸੇ ਵੋ ਕਾਮੇਡੀ ਨਾ ਸੁਣੀ ਹੋ, ਕੁਛ ਐਸਾ? ਦੇਖੀਏ ਸਰ, होता क्या है, हम भी हिंदी में बात कर रहे हैं क्योंकि हमारा जो आपका प्लेटफॉर्म है हिंदी में ही लोग हिंदी यूज करते हैं, डोगरी बोल रहे हैं बीच बीच, लेकिन क्या है कि ज्यादा लोग हिंदी कहते हैं, तो चलो। लेकिन अस सोचने हैं, मैं डोगरी बोला तो अस सोचने हैं कि डोगरी साड़ी मातृभाषा, मां बोली है साड़ी, हिंदी साड़ी राष्ट्रभाषा, ठीक है ना, ते अस ना इन्हें दोनों की मिक्स जरूर करी सकने हैं, लेकिन अपनी डोगरी अस भूल ही नहीं सकते। अजकल क्या करते हैं लोग, अपने घर विच भी बच्चे ना ਉਹ ਡੋਗਰੀ ਨਹੀਂ ਬੋਲਦੇ ਹਨ, ਠੀਕ ਹੈ ਨਾ, ਤਾਂ ਬੱਚੇ ਕੀ ਨਾ ਹਿੰਦੀ ਵੱਲ ਜਾਂ ਇੰਗਲਿਸ਼ ਵੱਲ, ਹਿੰਦੀ ਇੰਗਲਿਸ਼ ਜਿਹੜੀ ਹੈ ਉਹ ਸਕੂਲ ਸਿਖਾਈ ਸਕਦਾ, ਲੇਕਿਨ ਡੋਗਰੀ ਤੁਸੀਂ ਸਿਰਫ ਆਪਣੇ ਘਰ ਕੇ ਸਿੱਖਣੀ ਮਿਲਣੀ ਆ, ਠੀਕ ਹੈ ਨਾ। ਉਹਦੇ 'ਚ ਇੱਕ ਮੈਂ ਬਣਾਇਆ ਦਾ ਛੋਟਾ ਜਿਹਾ ਇੱਕ ਬੱਚਾ ਹੁੰਦਾ, ਅਤੇ ਉਹ ਇਸ ਤਰ੍ਹਾਂ ਪਰੂਫ ਕਰਦਾ ਸਕੂਲੋਂ ਜੇ ਲਿਆਉਂਦਾ, ਇਹ ਮੰਮੀ ਮੰਮੀ ਮੈਂ ਆਈ ਹੈ ਸਕੂਲੋਂ, ਮੰਮੀ ਮੈਂ ਆਈ ਹੈ ਸਕੂਲੋਂ, ਇਹ ਮੰਮੀ ਤੁਸੀਂ ਇੰਨਾ ਕਰੋ, ਮੰਮੀ ਇੱਕ ਨਾ ਮੈਨੂੰ ਆਲੂ ਵਾਲੇ ਪਰੌਂਠੇ ਬਣਾ ਦਿਓ ਪਲੀਜ਼, ਆਲੂ ਵਾਲੇ ਪਰੌਂਠੇ ਬਣਾ ਦਿਓ, ਹਾਂ ਮੈਂ ਆਲੂ ਵਾਲੀ ਪਰੌਂਠੀ ਖਾਣੇ, ਮੈਨੂੰ ਨਹੀਂ ਪਤਾ। ਤੋ ਉਸਕੀ ਮਦਰ ਜੋ ਹੈ ਐਸੇ ਕਰਤੀ ਆਗੇ ਸੇ, ਹੈਲੋ ਤੇਰੇ ਕੋ ਮੈਨੇ ਬੋਲਾ ਥਾ ਨਾ ਹਿੰਦੀ ਮੇ ਬਾਤ ਕਰਨੀ ਹੈ, ਹੈਂ ਹਿੰਦੀ ਮੇ ਬਾਤ ਕਰਨੀ ਹੈ, ਤੂਨੇ ਕਿਹਾ ਰੋਜ਼ ਕਾ ਤਰੀਕਾ ਪਕੜ ਲਿਆ, ਰੋਜ਼ ਮੈਂ ਤੇਰੇ ਕੋ ਸਮਝਾਤੀ ਹੂੰ ਹਿੰਦੀ ਮੇ ਬਾਤ, ਆਲੂ ਵਾਲੀ ਪਰੌਂਠੀ ਕਿਆ ਹੋਤਾ ਹੈ, ਪਟੈਟੋ ਵਾਲੀ ਪਰੌਂਠੀ ਬੋਲਦੇ ਹੈ ਉਸਕੋ, ਪਟੈਟੋ ਵਾਲੀ ਪਰੌਂਠੀ, ਅਗਰ ਕੱਲ ਸੇ ਬੋਲਾ ਨਾ ਤਾਂ ਮੇਰੇ ਤੇ ਚਾਂਟੇ ਪੜੇਗੇ, ਤੇਰੇ ਕੋ ਮੈਨੇ ਸਮਝਾ ਦੀ ਹੈ। ਤੋ ਉਸਕੋ ਇੱਕ ਪੇਕੜ ਬਾਪ ਹੈ, ਇੱਕ ਪੀਨੇ ਵਾਲੇ ਕੋ ਵੀ ਇਤਨੀ ਸਮਝ ਹੈ, ਤੋ ਬਸ ਤੂੰ ਕਿਆ ਬਕਵਾਸ ਕਰੀ ਜਾ ਰਹੀ ਹੈ, ਹੈਂ ਕਿਹ ਤਰੀਕੇ ਕਰਦਾ ਬੱਚੇ, ਡੋਗਰੀ ਉਹਨਾਂ ਸਿਖਾਉਣੀ ਬੱਚੇ ਹੈ, ਅਸੀਂ ਕਹਿੰਦੇ ਜੇ ਠੇਕੇ ਵੀ ਜਾਂਦੇ ਨਾ, ਅਸੀਂ ਕਹਿੰਦੇ ਹਿੰਦੀ 'ਚ ਫਰੂਟੀਆਂ ਨਹੀਂ ਮੰਗੀਆਂ ਉਹਦੇ ਕੋਲੋਂ, ਕਿ ਮਾਰਾ ਮੀਂਹ ਦੋ ਹਮਾਂ ਦੋ ਫਰੂਟੀਆਂ ਦੇ ਦਿਓ, ਅਸੀਂ ਹਮੇਸ਼ਾ ਡੋਗਰੀ ਮੰਨੇ, ਓਏ ਚੱਲ ਦੋ ਫਰੂਟੀਆਂ ਕੱਢ, ਓਏ ਠੀਕ ਹੈ, ਅਸੀਂ ਉਹਦੇ ਕਹਿੰਦੇ ਡੋਗਰੀ ਮੰਨ, ਤੂੰ ਮੇਰੇ ਬੱਚੇ ਹੀ ਡੋਗਰੀਆਂ ਸਿਖਾ ਦੀ ਹੈ, ਡੋਗਰੀ ਜਿਹੜੀ ਹੈ ਉਹ ਸਕੂਲਾਂ ਨੇ ਸਿਖਾਉਣੀ ਆ, ਅਤੇ ਮੈਂ ਸੁਣਿਆ ਡੋਗਰੀ ਸਿਖਾਉਣੀ ਹੈਗਾ, ਠੀਕ ਹੈ, ਘਰ ਵਿੱਚ ਬੱਚਿਆਂ ਡੋਗਰੀ ਬੋਲੋ, ਇੰਗਲਿਸ਼ ਮੀਡੀਅਮ ਪਾਇਆ ਮੈਂ ਆਪਣਾ ਬੱਚਾ, ਹਿੰਦੀ ਇੰਗਲਿਸ਼ ਤਾਂ ਉਹਨੇ ਸਿਖਾਈ ਆ, ਲੇਕਿਨ ਡੋਗਰੀ ਸਿਖਾਉਣੀ ਤੀ, ਮੈਂ ਹੁਣ ਇਕੱਲਾ ਕੋਲ ਮੇਰੇ ਬੱਚੇ ਡਾਂਟਿਆ, ਮੇਰਾ ਜਗਤ ਇੰਨੇ ਬੋਲਦੀ ਡੋਗਰੀ, ਤੀ ਮੈਂ ਸੁਣਾਈ ਰਹੀ, ਬਸ ਹੁਣ ਡੋਗਰੀ ਗੱਲ ਕਰਿਆ, ਉਹ ਜਗਤ ਮੇਰੇ ਕਹਿੰਦੇ ਗੱਲ ਕਰਨੀ ਆਪਣੇ ਭਾਪੇ ਕਹਿੰਦਾ, ਕਰਦੀ ਕੋਈ ਕਿਸੇ ਆਖਿਆ ਮੈਂ ਨਹੀਂ ਸੀ ਛੱਡਣ ਲੱਗਾ, ਤੂੰ ਡੋਗਰੀ ਬੋਲਣੀ ਬਸ, ਠੀਕ ਹੈ, ਸ਼ਾਬਾ ਮੇਰਾ ਪੁੱਤ, ਚਲੋ ਚਲੋ ਸੋਏ ਆਓ। ਬੜਾ ਹੀ ਖਰਾ, ਬੜਾ ਹੀ ਖਰਾ, ਕਿਉਂਕਿ ਇਸ ਤਰ੍ਹਾਂ ਹੋ ਰਿਹਾ ਘਰਾਂ 'ਚ, ਜਿਹੜਾ ਕਿ ਤੁਸੀਂ ਹਿੰਦੀ ਬੋਲਦੇ ਨੇ ਲੋਕ, ਡੋਗਰੀ ਕਿਤੇ ਨਾ ਕਿਤੇ ਡੋਗਰੀ ਨਾਲ ਜਿਹੜਾ ਉਹ ਵੀ ਡਿਸਕ੍ਰਿਮੀਨੇਸ਼ਨ ਹੁੰਦਾ ਹੈ, ਜੀ ਜੀ ਜੀ, ਡੋਗਰੀ ਹਰ ਜਗ੍ਹਾ ਨਹੀਂ ਬੋਲੀ ਜਾ ਰਹੀ ਹੈ, ਸਕੂਲਾਂ 'ਚ ਵੀ ਅੰਗਰੇਜ਼ੀ ਹਿੰਦੀ ਬੋਲਦੇ ਨੇ, ਘਰਾਂ 'ਚ ਵੀ ਉਸ ਤਰ੍ਹਾਂ ਹੋ ਰਿਹਾ। ਬੜਾ ਅੱਛਾ ਮੈਸੇਜ ਹੈ ਤੁਹਾਡੀ ਤਰਫੋਂ ਕਿ ਘੱਟ ਤੋਂ ਘੱਟ ਡੋਗਰੀ ਲਈ ਜਿਹੜਾ ਇੱਕ ਪ੍ਰੋਪਰ ਪਲੇਟਫਾਰਮ ਹੋਣਾ ਚਾਹੀਦਾ, ਡੋਗਰੀ 'ਚ ਬੰਦਾ ਗੱਲ ਕਰੇ। ਬਿਲਕੁਲ ਬਿਲਕੁਲ ਸਰ, ਦੇਖੋ ਇਹ ਸਿਰਫ ਸਾਡੀ ਸਟੇਟ ਛੋੜੀ ਹੈ ਨਾ, ਸਿਰਫ ਸਟੇਟ ਕਿ ਮੈਂ ਕਹਿੰਦਾ ਜੰਮੂ ਰੀਜਨ ਛੋੜੀ ਹੈ ਸਿਰਫ, ਤੁਸੀਂ ਕਸ਼ਮੀਰ 'ਚ ਵੀ ਚਲੀ ਜਾਓ ਨਾ, ਅਤੇ ਆਟੋਮੈਟਿਕਲੀ ਹੁੰਦਾ ਕਿ ਕਸ਼ਮੀਰੀ ਬੰਦਾ ਕਸ਼ਮੀਰੀ ਕੀ ਪ੍ਰੈਫਰ ਕਰਦਾ, ਬਹੁਤ ਅੱਛੀ ਗੱਲ ਹੈ। ਪੰਜਾਬ 'ਚ ਚਲੀ ਜਾਓਗੇ ਤੁਸੀਂ ਪੰਜਾਬੀ, ਔਰ ਪੰਜਾਬੀ ਇੰਗਲੈਂਡ 'ਚ, ਕੈਨੇਡਾ 'ਚ, ਬੜੀ ਦੁਨੀਆ ਭਰ 'ਚ ਵੱਸਦੇ ਨੇ, ਲੇਕਿਨ ਉਹ ਪੰਜਾਬੀ 'ਚ, ਲੇਕਿਨ ਸਾਡੇ ਜੰਮੂ 'ਚ ਜਿਹੜੇ ਆ ਲੋਕ ਆਪਣੇ ਬੱਚੇ ਕੀ ਹਿੰਦੀ ਵੱਲ ਜਾਂ ਇੰਗਲਿਸ਼ ਵੱਲ ਪ੍ਰਮੋਟ ਕਰਦੇ ਨੇ, ਬੜੀ ਅੱਛੀ ਗੱਲ ਹੈ। ਇੰਗਲਿਸ਼ ਆਪਣੀ ਜ਼ਿੰਦਗੀ ਤੁਹਾਡੀ ਜੀਣ ਵਾਸਤੇ ਬਹੁਤ ਵਧੀਆ ਲੈਂਗੁਏਜ ਹੈ ਔਰ ਚਾਹੀਦੀ ਹੈ, ਹਿੰਦੀ ਵੀ ਸਾਨੂੰ ਆਉਣੀ ਚਾਹੀਦੀ, ਬਟ ਲੇਕਿਨ ਸਾਨੂੰ ਆਪਣੀ ਮਾਂ ਬੋਲੀ ਕਦੇ ਨਹੀਂ ਭੁੱਲਣੀ ਚਾਹੀਦੀ ਹੈ, ਡੋਗਰੀ ਸਾਡੀ ਮਾਂ ਬੋਲੀ ਹੈ, ਡੋਗਰੀ ਆਪਣੇ ਬੱਚੇ ਹੀ ਘਰ ਸਿਖਾਓ, ਹਿੰਦੀ ਇੰਗਲਿਸ਼ ਜਿਹੜੀ ਹੈ ਸਕੂਲ ਉਹ ਬੜੇ ਅੱਛੇ ਤਰੀਕੇ ਨਾਲ ਸਿਖਾਉਂਦੇ ਨੇ, ਅਤੇ ਮੈਂ ਅਜੇ ਫਿਲਹਾਲ ਕੋਈ ਮੈਸੇਜ ਤਾਂ ਦੇਣ ਲਾਇਕ ਨਹੀਂ ਹੈ, ਬਟ ਮੈਂ ਫਿਰ ਵੀ ਇੱਕ ਰਿਕੁਐਸਟ ਹੈ ਸਾਰੇ ਮਾਂ ਪਿਓ ਦੇ ਅੱਗੇ, ਲੇਕਿਨ ਬੱਚੇ ਆਪਣੀ ਡੋਗਰੀ ਜ਼ਰੂਰ ਸਿਖਾਓ। ਡੋਗਰੀ ਬਹੁਤ ਅੱਛਾ, ਬਹੁਤ ਅੱਛਾ ਮੈਸੇਜ ਤੁਹਾਡਾ ਸਚਿਨ ਜੀ। ਸਚਿਨ ਜੀ, ਹੁਣ ਬਿਲਕੁਲ ਅਸੀਂ ਐਂਡੇ 'ਚ ਹਾਂ, ਅਤੇ ਕਾਮੇਡੀ ਵੀ ਕਰ ਲਈ, ਗਾਣਾ ਵੀ ਸੁਣ ਲਿਆ, ਅਤੇ ਕੋਈ ਅਗਰ ਕੋਈ ਹੋਰ ਗਾਣਾ ਤੁਸੀਂ ਸੁਣਾਉਣਾ ਚਾਹੋ ਆਪਣੀ ਆਵਾਜ਼ 'ਚ? ਸਰ ਗਾਣਾ ਇੱਕ ਪੰਜਾਬੀ ਸੌਂਗ ਹੈ ਡੋਗਰੀ, ਦਰਅਸਲ ਅਸੀਂ ਵੀ ਆਖ ਸਕਦੇ ਹਾਂ ਮੇਰੀ ਉਮਰ, ਦਰਅਸਲ ਸਾਡਾ ਨਾ ਜਿਹੜਾ ਪ੍ਰੋਗਰਾਮ ਹੈ ਨਾ, ਇਹ ਸਾਡਾ ਸ਼ਾਮੀ ਦੇ ਲਈ ਜਿਹੜਾ ਹੁੰਦਾ ਹੈ ਮਿਊਜ਼ੀਕਲ ਈਵਨਿੰਗ ਹੁੰਦਾ ਹੈ, ਹਾਂਜੀ ਹਾਂਜੀ, ਤੇ ਲੋਕ ਆਪਣੀ ਚਾਹ ਦਾ ਕੱਪ ਦਾ ਇੰਜੋਇਮੈਂਟ ਕਰਦੇ ਨੇ, ਯੂ ਫੋਰ ਯੂ ਦੇ ਉੱਪਰ ਨਾ ਕੋਈ ਨਾ ਕੋਈ ਸਿੰਗਰ ਆਇਆ ਹੁੰਦਾ ਹੈ, ਸਾਡੇ ਜੰਮੂ ਦੇ ਜਿੰਨੇ ਵੀ ਯੰਗਸਟਰ ਹਨ, ਅਸੀਂ ਕੋਸ਼ਿਸ਼ ਕਰਦੇ ਹਾਂ ਉਹਦਾ ਜਿਹੜਾ ਆਰਟ ਹੈ ਲੋਕਾਂ ਸਾਹਮਣੇ ਆਏ, ਜੀ ਜੀ, ਤੇ ਉਹ ਆਉਂਦੇ ਨੇ ਗਾਣੇ ਸ਼ਾਣੇ ਸੁਣਾਉਂਦੇ ਨੇ, ਲੋਕ ਬੜੇ ਖੁਸ਼ ਹੁੰਦੇ ਨੇ, ਤੇ ਚਾਹ ਦਾ ਕੱਪ ਪੀਂਦੇ ਨੇ। ਬੜਾ ਅੱਛਾ ਹੈ ਤੁਹਾਡੇ ਯੂ ਫੋਰ ਯੂ ਚੈਨਲ ਦੀ ਤਰਫੋਂ, ਬੜਾ ਅੱਛਾ ਇੱਕ ਉਪਰਾਲਾ ਆਪਣੇ ਨਵੇਂ ਉਭਰਦੇ ਕਲਾਕਾਰਾਂ ਵਾਸਤੇ,
ਠੀਕ ਹੈ ਨਾ, ਕਿਉਂਕਿ ਹਰ ਬੰਦਾ ਦਿੱਲੀ ਬੰਬੇ ਅਫੋਰਡ ਨਹੀਂ ਕਰ ਸਕਦਾ, ਕਿਸੇ ਕੋਲ ਫਾਈਨੈਂਸ਼ੀਅਲੀ ਕੰਡੀਸ਼ਨ ਨਹੀਂ ਹੁੰਦੀਆਂ। ਅਤੇ ਮੈਂ ਆਖਣਾ ਆਪਣੇ ਸਾਰੇ ਛੋਟੇ ਵੱਡੇ ਕਲਾਕਾਰਾਂ ਕਿ ਤੁਸੀਂ ਜ਼ਰੂਰ ਅਪਰੋਚ ਕਰੋ ਸੋਸ਼ਲ ਮੀਡੀਆ ਪਰ, ਆਪਣਾ ਕੁਛ ਨਾ ਕੁਛ ਸੋਸ਼ਲ ਮੀਡੀਆ ਪਰ ਆਪਣਾ ਪਾਓ। ਉਹਦੇ ਬਾਅਦ ਕੀ ਹੋਣਾ ਕਿ ਆਪੇ ਤੁਹਾਨੂੰ ਯੂ ਫਾਰ ਯੂ ਜੈਸੇ ਚੈਨਲ ਹੋਰ ਬੜੇ ਚੈਨਲ ਨੇ ਤੁਹਾਨੂੰ ਅਤੇ ਪ੍ਰਮੋਟ ਕਰਨਗੇ। ਜੀ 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 ਅਤੇ ਹੁਣ ਸਰ ਕੋਈ ਸੌਂਗ ਸੁਣਾ ਦਿਓ ਕੁਛ ਮੈਂ। ਸੌਂਗ ਸਰ ਇੱਕ ਦਿਲਜੀਤ ਜੀ ਦਾ ਪੰਜਾਬੀ ਸੌਂਗ ਹੈ, ਮੈਂ ਪੁਰਾਣਾ ਲੇਕਿਨ ਮੇਰੇ ਬੜਾ ਅੱਛਾ ਲੱਗਦਾ ਮੈਂ ਗਾਣਾ ਉਹਦਾ। ਖੁੱਲੀਆਂ ਪਈਆਂ ਰਹਿਣ ਕਿਤਾਬਾਂ, ਕਮਲੀ ਕੀਤਾ ਤੇਰਿਆਂ ਖਾਬਾਂ। ਖੁੱਲੀਆਂ ਪਈਆਂ ਰਹਿਣ ਕਿਤਾਬਾਂ, ਕਮਲੀ ਕੀਤਾ ਤੇਰਿਆਂ ਖਾਬਾਂ। ਇੱਕ ਵੀ ਅੱਖਰ ਯਾਦ ਨਾ ਹੋਵੇ, ਇੱਕ ਵੀ ਅੱਖਰ ਯਾਦ ਨਾ ਹੋਵੇ। ਝਿੜਕਾਂ ਦਿੰਦੀ ਮਾਂ, ਨੀ ਲੱਗਦਾ ਇਸ਼ਕ ਹੋ ਗਿਆ, ਨੀ ਲੱਗਦਾ ਇਸ਼ਕ ਹੋ ਗਿਆ। ਬਹੁਤ ਖੂਬ ਬਹੁਤ ਖੂਬ। ਲੇਕਿਨ ਸਰ ਸਚਿਨ ਜੀ, ਇੱਕ ਜੋ ਆਪਣੇ ਅੱਜ ਹਮਾਰੇ ਲਈ ਜੋ ਸਪੈਸ਼ਲ ਕਾਮੇਡੀ ਕਰੀ ਸੀ, ਜੋ ਜਿਸਕੇ ਉੱਪਰ ਰੀਜਨਲ ਲੈਂਗੁਏਜ ਆਪਣੀ ਡੋਗਰੀ ਕੋ ਬੜਾਵਾ ਦੇਣੇ ਕੀ ਵੀ ਬਾਤ ਕੀ ਗਈ, ਕਹੀਂ ਨਾ ਕਹੀਂ ਮਾਤਾਏ ਮੰਮੀਏ ਜੋ ਦੇਖ ਰਹੀ ਹੋਂਗੀ ਉਹ ਪੱਕਾ ਕਹੀਂ ਨਾ ਕਹੀਂ ਸੋਚ ਰਹੀ ਹੋਣਗੇ ਕਿ ਹਮਾਰੀ ਨਕਲ ਕਰਕੇ ਆ ਸਚਿਨ, ਔਰ ਪੂਰਾ ਉਹੀ ਬਤਾ ਰਿਹਾ ਜਿਸ ਤਰ੍ਹਾਂ ਸੇ ਹਮ ਹਿੰਦੀ ਮੇਂ ਬਾਤ ਕਰਦੇ, ਤਾਂ ਕਹੀਂ ਨਾ ਕਹੀਂ ਉਨਕੋ ਲੱਗ ਰਿਹਾ ਹੋਗਾ ਕਿ ਚਲੋ ਅਬ ਹਮੇਂ ਵੀ ਡੋਗਰੀ ਬੋਲਣੀ ਚਾਹੀਏ। ਦੇਖੋ ਜੀ, ਮੇਰਾ ਆਪਕੇ ਮਾਧਿਅਮ ਸੇ ਆਪਣੀ ਮਾਂ ਬਹਿਨੋ ਸਭ ਸੇ ਇਹ, ਮੈਂ ਕੋਈ ਇਨਕੋ ਹਰਟ ਨਹੀਂ ਕਰ ਰਹਾ ਹੂੰ, ਬਟ ਜੈਸੇ ਆਪਣੀ ਮਾਂ ਮਾਸੀ ਸੇ ਜ਼ਿਆਦਾ ਆਪਣੀ ਮਾਂ ਸੇ ਪਿਆਰ ਹੋਤਾ ਹੈ, ਮੁਝੇ ਵੀ ਹਿੰਦੀ ਮੇਰੀ ਮਾਸੀ ਹੈ ਔਰ ਇਹ ਡੋਗਰੀ ਮੇਰੀ ਮਾਂ ਬੋਲੀ ਹੈ, ਮੁਝੇ ਇਸਸੇ ਪਿਆਰ ਹੈ। ਤੋ ਮੇਰੀ ਮਾਸੀਆਂ ਨਾਰਾਜ਼ ਨਹੀਂ ਹੋ, ਮਾਸੀਓ ਕੇ ਹਮ ਬਹੁਤ ਕਰੀਬ ਹੈ, ਬਟ ਪਹਿਲੇ ਮਾਂ ਬੋਲੀ, ਪਹਿਲੇ ਮਾਂ ਬੋਲੀ। ਸਭ ਕੋ ਐਸਾ ਚਾਹੀਏ ਕਿ ਹਮਾਰੀ ਬੋਲੀ ਹਮੇ ਪਹਿਲੇ ਆਉਣੀ ਚਾਹੀਏ, ਕਿਉਂਕਿ ਹਮਾਰੀ ਪਹਿਚਾਨ ਕਹੀਂ ਨਾ ਖੋਤੀ ਜਾ ਰਹੀ ਹੈ, ਹੈ ਨਾ, ਖੋਤੀ ਜਾ ਰਹੀ ਹੈ। ਤੋ ਇਸਕੋ ਬਣਾ ਕੇ ਰੱਖੇ, ਵੀ ਵੀਡੀਓ ਬਣਾਏ ਸਭ ਡੋਗਰੀ ਮੇਂ ਬਣਾਏ, ਜਿਸ ਸੇ ਕਮ ਸੇ ਕਮ ਹਮਾਰੀ ਡੋਗਰੀ ਕੋ ਜੋ ਹੈ ਕਾਫੀ ਅੱਛਾ ਪਲੇਟਫਾਰਮ ਮਿਲੇ। ਜੀ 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 ਸਰ, ਬਹੁਤ ਬਹੁਤ ਸ਼ੁਕਰੀਆ ਸਚਿਨ ਜੀ, ਅੱਜ ਆਪ ਹਮਾਰੇ ਪਾਸ ਆਏ ਔਰ ਹਮਨੇ ਕਾਫੀ ਸਾਰੀ ਬਾਤੇਂ ਕੀ, ਲੋਗੋਂ ਕੋ ਐਂਟਰਟੇਨ ਕੀਆ ਆਪਨੇ ਕਾਮੇਡੀ ਕੇ ਸਾਥ। ਇਸੀ ਤਰ੍ਹਾਂ ਸੇ ਔਰ ਕਾਮੇਡੀ ਕੀਜੀਏ, ਹਮ ਲੋਗ ਫਿਰ ਆਪ ਤੱਕ ਪਹੁੰਚੇਂਗੇ ਔਰ ਫਿਰ ਸੇ ਲੋਗੋਂ ਕੋ ਸੁਣਾਏਂਗੇ। ਮੈਂ ਆਪਣੇ ਜੰਮੂ ਕੇ ਲੋਗੋਂ ਸੇ, ਅਗਰ ਆਪ ਮੇਰੇ ਕੋ ਐਸੇ ਹੀ ਕਾਮੇਡੀ ਕਰਤੇ ਹੋਏ ਦੇਖਣਾ ਚਾਹਤੇ ਹੈ, ਤੋ ਆਪ ਮੇਰਾ ਚੈਨਲ ਹੈ ਸੱਚੂ ਐਂਟਰਟੇਨਮੈਂਟਸ ਕੇ ਨਾਮ ਸੇ ਯੂਟਿਊਬ ਪੇ, ਤੋ ਉਸਕੋ ਸਬਸਕ੍ਰਾਈਬ ਕਰੇਂ, ਲਾਈਕ ਕਰੇਂ, ਸ਼ੇਅਰ ਕਰੇਂ ਮੇਰੇ ਵੀਡੀਓ। ਤੋ ਹਮ ਆਸ਼ੀਸ਼ ਜੀ ਕੇ ਸਾਥ ਫਿਰ ਸੇ ਆਪਕੇ ਸਾਹਮਣੇ ਹਾਜ਼ਰ ਹੋ ਜਾਏਂਗੇ, ਜੋ ਹਮਨੇ ਕੁਛ ਬਣਾਇਆ ਹੋਗਾ ਆਪਕੇ ਹਾਜ਼ਰ ਕਰੇਂਗੇ। ਥੈਂਕ ਯੂ ਸੋ ਮਚ ਸਚਿਨ ਜੀ, ਹੱਸਤੇ ਰਹੀਏ ਔਰ ਇਸੀ ਤਰ੍ਹਾਂ ਸੇ ਹਸਾਤੇ ਰਹੀਏ। ਔਰ ਸਚਿਨ ਜੀ ਕੇ ਵੀਡੀਓ ਜਿਸ ਤਰ੍ਹਾਂ ਸੇ ਕਰਵਾ ਚੌਥ ਪੇ ਇੱਕ ਵਾਇਰਲ ਹੁਆ, ਕਾਫੀ ਅੱਛਾ ਵੀਡੀਓ ਥਾ ਜੋ ਕਰਵਾ ਚੌਥ ਕੇ ਲਈ, ਔਰ ਇੱਕ ਅੱਛਾ ਹੈ ਜੋ ਲੇਡੀਜ਼ ਕੇ ਲਈ ਜਿਨ੍ਹਾਂ ਨੇ ਵਰਤ ਰੱਖਾ ਥਾ, ਕਮ ਸੇ ਕਮ ਉਨਕੋ ਕਾਫੀ ਹਸਾਇਆ ਸਚਿਨ ਜੀ ਨੇ। ਉਸਕੇ ਸਾਥ ਸਾਥ ਆਜ ਡੋਗਰੀ ਕੇ ਉੱਪਰ ਇੱਕ ਸਪੈਸ਼ਲ ਵੀਡੀਓ ਯੂ ਫੋਰ ਯੂ ਵੋਇਸ ਕੇ ਲਈ ਬਣਾ ਕੇ ਲਾਏ ਥੇ, ਉਹ ਆਪਣੇ ਪਹਿਲੀ ਵਾਰ ਜੋ ਹੈ ਯੂ ਫੋਰ ਯੂ ਪੇ ਇਨਕਾ ਡੋਗਰੀ ਪੇ ਖਾਸ ਜੋ ਇਹਨਾਂ ਨੇ ਬਣਾਇਆ ਥਾ, ਕਿ ਡੋਗਰੀ ਕੋ ਕਿਸ ਤਰ੍ਹਾਂ ਸੇ ਬੜਾਵਾ ਦਿਆ ਜਾਏ, ਜੋ ਹਮ ਲੋਕ ਵੀ ਕੋਸ਼ਿਸ਼ ਕਰਤੇ ਹੈ ਔਰ ਡੋਗਰੀ ਸੌਂਗਸ ਕੋ ਵੀ ਪ੍ਰਮੋਟ ਕੀਆ ਜਾਤਾ, ਤਾਂ ਕਿ ਜੋ ਹੈ ਹਮ ਡੋਗਰੀ ਕੋ ਜਿਤਨਾ ਹੋ ਸਕੇ ਪ੍ਰਮੋਟ ਕਰ ਸਕੇ। ਇਸੀ ਤਰ੍ਹਾਂ ਸੇ ਆਪ ਲੋਕ ਬਣੇ ਰਹੇ ਯੂ ਫੋਰ ਯੂ ਵੋਇਸ ਕੇ ਸਾਥ, ਔਰ ਅਗਰ ਆਪ ਮੇਂ ਵੀ ਕੋਈ ਟੈਲੈਂਟ ਹੈ ਆਪ ਇਸੀ ਤਰ੍ਹਾਂ ਸੇ ਹਮੇਂ ਕੰਟੈਕਟ ਕਰ ਸਕਤੇ ਔਰ ਹਮ ਕੋਸ਼ਿਸ਼ ਕਰੇਂਗੇ ਆਪਕੀ ਆਵਾਜ਼ ਜੰਮੂ ਕਸ਼ਮੀਰ ਔਰ ਪੂਰੇ ਹਿੰਦੁਸਤਾਨ ਕੇ ਸਾਹਮਣੇ ਲਾਏ। ਆਪ ਲੋਕ ਦੇਖਤੇ ਰਹੇ ਯੂ ਫੋਰ ਯੂ ਵੋਇਸ।